सत श्री अकाल वर्ल्ड बुलेटिन ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡੀਅਨਾਂ ਉੱਤੇ ਮੰਡਰਾਉਣ ਲੱਗਿਆ ਖਤਰਾ। ਪੀਐਮ ਨੇ ਸੱਦੀ ਐਮਰਜੈਂਸੀ ਮੀਟਿੰਗ, ਲੋਕਾਂ ਨੂੰ ਘਰ ਛੱਡਣ ਦਾ ਹੁਕਮ। ਹਵਾਈ ਸੂਬੇ ਦੇ ਵਿੱਚ ਲੱਗੀ ਅੱਗ ਨਾਲ ਮਰਨ ਵਾਲਿਆਂ ਦੀ ਗਿਣਤੀ ਹੋਈ 110। ਲੋਕਾਂ ਨੂੰ ਬਚਾਉਣ ਲਈ ਵਾਧੂ ਫੋਰਸ ਕੀਤੀ ਗਈ ਤਾਇਨਾਤ। पाकिस्तान ਦੇ ਵਿੱਚ ਚਰਚਾਂ ਅਤੇ ਈਸਾਈਆਂ ਦੇ ਘਰਾਂ ਉੱਤੇ ਹਮਲਿਆਂ ਸੰਬੰਧੀ ਜਾਂਚ ਦੇ ਹੁਕਮ। 135 ਲੋਕ ਕੀਤੇ ਗਏ ਗ੍ਰਿਫਤਾਰ। ਭਾਰਤ ਦੀ ਸੁਪਰੀਮ ਕੋਰਟ ਨੇ ਬਿਲਕਿਸ ਬਾਨੋ ਬਲਾਤਕਾਰ ਮਾਮਲੇ ਦੇ 11 ਦੋਸ਼ੀਆਂ ਦੀ ਸਮੇਂ ਤੋਂ ਪਹਿਲਾਂ ਰਿਹਾਈ ਦਾ ਵਿਰੋਧ ਕਰਨ ਵਾਲੀਆਂ ਪਟੀਸ਼ਨਾਂ ਉੱਤੇ ਕੀਤੀ ਸੁਣਵਾਈ। ਇਸ ਮੌਕੇ ਸੁਪਰੀਮ ਕੋਰਟ ਨੇ ਗੁਜਰਾਤ ਹਾਈ ਕੋਰਟ ਅਤੇ ਕੇਂਦਰ ਸਰਕਾਰ ਨੂੰ ਪਾਈ ਝਾੜ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਭਾਰਤ ਦੀ ਸੁਪਰੀਮ ਕੋਰਟ ਨੇ ਬਿਲਕਿਸ ਬਾਨੋ ਬਲਾਤਕਾਰ ਮਾਮਲੇ ਦੇ 11 ਦੋਸ਼ੀਆਂ ਦੀ ਸਮੇਂ ਤੋਂ ਪਹਿਲਾਂ ਰਿਹਾਈ ਦਾ ਵਿਰੋਧ ਕਰਨ ਵਾਲੀਆਂ ਪਟੀਸ਼ਨਾਂ ਉੱਤੇ ਸੁਣਵਾਈ ਕਰਦੇ ਹੋਏ ਗੁਜਰਾਤ ਵਿੱਚ ਜੇਲ੍ਹ ਦੀ ਸਜ਼ਾ ਕੱਟ ਰਹੇ ਦੋਸ਼ੀਆਂ ਲਈ ਮੁਆਫੀ ਨੀਤੀ ਦੀ ਚੋਣਵੀਂ ਅਰਜ਼ੀ ਉੱਤੇ ਗੁਜਰਾਤ ਸਰਕਾਰ ਅਤੇ ਕੇਂਦਰ ਨੂੰ ਸਵਾਲ ਕੀਤਾ। ਸੁਪਰੀਮ ਕੋਰਟ ਨੇ ਵੀਰਵਾਰ ਨੂੰ 2002 ਤੋਂ ਬਾਅਦ ਗੋਦਰਾ ਕਾਂਡ ਦੌਰਾਨ ਬਿਲਕਿਸ ਬਾਨੋ ਨਾਲ ਸਮੂਹਿਕ ਬਲਾਤਕਾਰ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੀ ਹੱਤਿਆ ਦੇ ਦੋਸ਼ ਦੇ ਵਿੱਚ ਸਜ਼ਾ ਕੱਟ ਰਹੇ ਦੋਸ਼ੀਆਂ ਲਈ ਮੁਆਫੀ ਨੀਤੀ ਦੀ ਚੋਣਵੀਂ ਅਰਜ਼ੀ ਉੱਤੇ ਗੁਜਰਾਤ ਸਰਕਾਰ ਅਤੇ ਕੇਂਦਰ ਨੂੰ ਸਵਾਲ ਖੜੇ ਕੀਤੇ ਨੇ। ਜਸਟਿਸ ਬੀਵੀ ਨਾਗਰਥਾਨਾ ਦੀ ਅਗਵਾਈ ਵਾਲੀ ਬੈਂਚ ਨੇ ਗੁਜਰਾਤ ਸਰਕਾਰ ਤੇ 11 ਦੋਸ਼ੀਆਂ ਨੂੰ ਸਜ਼ਾ ਮੁਆਫ ਕਰਨ ਦੇ ਫੈਸਲੇ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦੀ ਸੁਣਵਾਈ ਦੌਰਾਨ ਕਈ ਸਵਾਲ ਖੜੇ ਕੀਤੇ। ਸੁਣਵਾਈ ਦੌਰਾਨ ਜਸਟਿਸ ਨਾਗਰਥਾਨਾ ਨੇ ਐਡੀਸ਼ਨਲ ਸਾਲਿਸਿਟਰ ਜਨਰਲ SV ਰਾਜੂ ਨੂੰ ਪੁੱਛਿਆ ਹੈ ਕਿ ਮੁਆਫੀ ਦੀ ਨੀਤੀ ਨੂੰ ਚੋਣਵੇਂ ਰੂਪ ਦੇ ਵਿੱਚ ਕਿਉਂ ਲਾਗੂ ਕੀਤਾ ਜਾ ਰਿਹਾ ਹੈ। ਸੁਧਾਰ ਦਾ ਮੌਕਾ ਹਰ ਦੋਸ਼ੀ ਨੂੰ ਦਿੱਤਾ ਜਾਣਾ ਚਾਹੀਦਾ ਹੈ, ਪਰ ਜਿੱਥੇ ਮੁਨਾਸਿਬ ਹੋਵੇ। ਕਿ 14 ਸਾਲਾਂ ਬਾਅਦ ਉਮਰ ਕੈਦ ਦੀ ਸਜ਼ਾ ਵਾਲੇ ਸਾਰੇ ਦੋਸ਼ੀਆਂ ਨੂੰ ਮੁਆਫੀ ਦਾ ਲਾਭ ਦੇਣਾ ਵਾਜਿਬ ਹੈ। ਇਸ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ ਅਦਾਲਤ ਨੇ ਪੁੱਛਿਆ ਹੈ ਕਿ ਮਹਾਰਾਸ਼ਟਰ ਦੀ ਹੇਠਲੀ ਅਦਾਲਤ ਦੇ ਜੱਜ ਦੀ ਰਾਏ ਦੇ ਪੱਖ ਦੇ ਵਿੱਚ ਗੋਦਰਾ ਦੇ ਜੱਜ ਦੀ ਪ੍ਰਤੀਕੂਲ ਰਾਏ ਨੂੰ ਨਜ਼ਰਅੰਦਾਜ਼ ਕਿਉਂ ਕੀਤਾ ਗਿਆ। ASG ਰਾਜੂ ਨੇ ਟਿੱਪਣੀ ਕੀਤੀ ਹੈ ਕਿ ਮਹਾਰਾਸ਼ਟਰ ਸੈਸ਼ਨ ਜੱਜ ਦੀ ਨਕਾਰਾਤਮਕ ਰਾਏ ਕੇਸ ਦੇ ਗੁਣਾਂ ਉੱਤੇ ਆਧਾਰਿਤ ਨਹੀਂ ਸੀ। ਇਹ ਉੱਤਰਾਧਿਕਾਰੀ ਜੱਜ ਦੀ ਰਾਏ ਸੀ, ਨਾ ਕਿ ਮੁਕੱਦਮੇ ਦੀ ਨਿਗਰਾਨੀ ਕਰਨ ਵਾਲੇ ਦੀ। ASG ਰਾਜੂ ਨੇ ਜਸਟਿਸ ਨਾਗਰਥਾਨਾ ਦੇ ਬੈਂਚ ਦੇ ਸਾਹਮਣੇ ਆਪਣੀ ਟਿੱਪਣੀ ਵਿੱਚ ਨੋਟ ਕੀਤਾ, ਉਹਨਾਂ ਦੀ ਰਾਏ ਯੋਗਤਾ ਉੱਤੇ ਨਹੀਂ ਹੈ ਅਤੇ ਪੁਰਾਣੀ ਮੁਆਫੀ ਨੀਤੀ ਉੱਤੇ ਆਧਾਰਿਤ ਹੈ। ਉਹਨਾਂ ਨੇ ਮਹਾਰਾਸ਼ਟਰ ਮੁਆਫੀ ਨੀਤੀ ਉੱਤੇ ਭਰੋਸਾ ਕੀਤਾ। ਇਹ ਰਾਏ 1992 ਦੀ ਨੀਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਸ਼ਾਇਦ ਹੀ ਢੁਕਵੀਂ ਹੋਵੇਗੀ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਲੰਮੇ ਸਮੇਂ ਤੱਕ ਇਨਸਾਫ ਦੀ ਉਡੀਕ ਕਰਨ ਵਾਲੇ ਪਰਿਵਾਰਾਂ ਨੂੰ ਜਦੋਂ ਇਨਸਾਫ ਮਿਲਦਾ ਹੈ ਤਾਂ ਕਿਵੇਂ ਅਦਾਲਤਾਂ ਇਹਨਾਂ ਮੁਜਰਮਾਂ ਨੂੰ, ਇਹਨਾਂ ਦੋਸ਼ੀਆਂ ਨੂੰ ਕਤਲੇਆਮ ਕਰਨ ਦੇ ਬਾਵਜੂਦ ਵੀ ਛੱਡ ਦਿੰਦੀਆਂ ਨੇ। ਪਾਕਿਸਤਾਨ ਦੇ ਵਿੱਚ ਕਈ ਚਰਚਾਂ ਉੱਤੇ ਹਮਲੇ ਦੀ ਘਟਨਾ ਵਾਪਰੀ ਹੈ। ਪਾਕਿਸਤਾਨ ਦੇ ਫੈਸਲਾਬਾਦ ਜ਼ਿਲ੍ਹੇ ਦੀ ਜਲਾਨਵਾਲਾ ਤਹਿਸੀਲ ਦੇ ਵਿੱਚ ਇਸਲਾਮਿਕ ਕੱਟੜਪੰਥੀਆਂ ਨੇ ਪਹਿਲਾਂ ਇੱਕ ਚਰਚ ਉੱਤੇ ਹਮਲਾ ਕਰਦਿਆਂ ਭੰਨਤੋੜ ਕੀਤੀ ਅਤੇ ਫਿਰ ਹੋਰਨਾਂ ਨੂੰ ਵੀ ਨਿਸ਼ਾਨਾ ਬਣਾਉਂਦਿਆਂ ਅੱਗ ਲਾ ਦਿੱਤੀ। ਇੱਕ ਈਸਾਈ ਨੇਤਾ ਅਕਮਲ ਭੱਟੀ ਨੇ ਕਿਹਾ ਹੈ ਕਿ ਭੀੜ ਨੇ ਘੱਟ ਤੋਂ ਘੱਟ 5 ਚਰਚਾਂ ਵਿੱਚ ਅੱਗ ਲਾ ਦਿੱਤੀ ਹੈ ਅਤੇ ਉਹਨਾਂ ਦੇ ਘਰਾਂ ਤੋਂ ਕੀਮਤੀ ਸਮਾਨ ਲੁੱਟ ਲਿਆ ਹੈ। ਮੌਲਵੀਆਂ ਦੁਆਰਾ ਮਸਜਿਦਾਂ ਵਿੱਚ ਭੀੜ ਨੂੰ ਉਕਸਾਉਣ ਤੋਂ ਬਾਅਦ ਲੁੱਟਮਾਰ ਸ਼ੁਰੂ ਹੋਈ। ਇਸ ਦੌਰਾਨ ਪੁਲਿਸ ਨੇ ਪਾਕਿਸਤਾਨ ਪੀਨਲ ਕੋਡ ਦੀਆਂ ਧਾਰਾਵਾਂ 295B ਅਤੇ 295C ਦੇ ਤਹਿਤ ਮੁਲਜ਼ਮਾਂ ਵਿਰੁੱਧ ਰਿਪੋਰਟ ਦਰਜ ਕੀਤੀ ਹੈ। ਪੰਜਾਬ ਪੁਲਿਸ ਦੇ ਮੁਖੀ ਉਸਮਾਨ ਅਨਵਰ ਨੇ ਕਿਹਾ ਹੈ ਕਿ ਪੁਲਿਸ ਪ੍ਰਦਰਸ਼ਨਕਾਰੀਆਂ ਦੇ ਨਾਲ ਗੱਲਬਾਤ ਕਰ ਰਹੀ ਹੈ ਤੇ ਇਲਾਕੇ ਨੂੰ ਘੇਰ ਲਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਇਲਾਕੇ ਦੇ ਵਿੱਚ ਤੰਗ ਗਲੀਆਂ ਹਨ, ਜਿਨ੍ਹਾਂ ਵਿੱਚ 2 ਤੋਂ 3 ਛੋਟੇ ਚਰਚ ਸਥਿਤ ਹਨ ਅਤੇ ਇੱਕ ਮੁੱਖ ਚਰਚ ਹੈ। ਉਹਨਾਂ ਨੇ ਚਰਚ ਦੇ ਕੁਝ ਹਿੱਸਿਆਂ ਵਿੱਚ ਭੰਨਤੋੜ ਅਤੇ ਅਗਜ਼ਨੀ ਦੀ ਘਟਨਾ ਨੂੰ ਸਵੀਕਾਰ ਕੀਤਾ। ਅਧਿਕਾਰੀਆਂ ਨੇ ਕਿਹਾ ਕਿ ਸ਼ਾਂਤੀ ਕਮੇਟੀਆਂ ਦੇ ਸਹਿਯੋਗ ਨਾਲ ਸਥਿਤੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸੂਬੇ ਭਰ ਵਿੱਚ ਪੁਲਿਸ ਨੂੰ ਸਰਗਰਮ ਕਰ ਦਿੱਤਾ ਗਿਆ ਹੈ। सियासी समाजी और चर्च गिराना, बाइबल को जलाना, बाइबल को जलाना, मुल्लाइज़म, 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 मजहबी दहशतगर्दी, मजहबी दहशतगर्दी, मजहबी दहशतगर्दी, अक़लियतों पर हमले, अक़लियतों पर हमले, अक़लियतों पर हमले, बंद करो, पसंदी, बंद करो, मजहब के नाम पर मारा मारी, के नाम पर तौहीद के इल्जाम लगाना, बंद करो, मजहब के नाम पर तौहीद के इल्जाम।
और यहाँ पे हम अपना पीसफुल एक प्रोटेस्ट जो है वो रिकॉर्ड करवा रहे हैं। जो गुजरावाला में इंसिडेंट हुआ है, बहुत से चर्चिज़ को जलाया गया है और बहुत से लोग जो है वो इस टाइम डिस्पर्स है। सो मुल्क पाकिस्तान का कानून जो है वो इजाज़त नहीं देता कि कानून को हाथ में लिया जाए। सो मेरे मुतल्लिका अदारों से रिक्वेस्ट है कि काइंडली जो रियल कल्प्रिट्स हैं उनको पकड़ा जाए, मुल्ज़िमान को सज़ा दी जाए उनको। And this blasphemy law is hanging sword on our heads. Who knows when this sword will fall on the head of any people? I'll recommend, my demand is this, that this blasphemy law must be not part of the law. Basically, we are living in Pakistan and we are a minority. This is not a first incidence. We have been suffering last many years. But I want to tell you that it's very clearly we are a Pakistani, and please give it respect as a Pakistani. We strongly condemn this action against the minority. ਜਦੋਂ ਵੇਖਿਆ ਮੇਰਾ ਦਿਲ ਜਿਹੜਾ ਨਾ ਇੱਦਾਂ ਜਿੱਦਾਂ ਮੈਂ ਡਿੱਗਣ ਲੱਗਾ ਵਾਂ, ਮੈਂ ਉੱਧਰ ਬਾਹਰ ਨਿਕਲ ਗਿਆ ਵੇਖ ਕੇ। ਤੁਹਾਡਾ ਕੀ ਕਸੂਰ ਸੀ, ਉਹਨਾਂ ਨੂੰ ਪੁੱਛਣਾ ਸੀ ਨਾ। ਸਾਡਾ ਤਾਂ ਕਸੂਰ ਕੋਈ ਨਹੀਂ ਗਾ ਹੈਗਾ, ਲੇਕਿਨ ਹੁਣ ਸਾਡੇ ਨਾਲ ਜੋ ਕੀਤਾ ਜਾਂ ਹੋਇਆ ਇਹ ਤਾਂ ਜਾਇਜ਼ ਹੀ ਹੋਈ ਸਾਡੇ ਨਾਲ। ये जो मसला इस शहर में हुआ है बहुत बुरा, इन लोगों के घर जला दिए हैं, किसी का क्या मसला है वो 3-4 चर्च जला दिए हैं। लेकिन ये ऐसा होना नहीं चाहिए। जो भी बात थी वो बैठ के हल हो सकती थी तो वो हल कर लेते, लेकिन बहुत मसला ख़राब हुआ है। रेंजर आ गई है, सारा शहर बंद है। मैं चीफ मिनिस्टर साहब से गुजारिश करता हूँ, मोहसिन नकवी साहब से, कि इस बेहसी जो अभी तक हो चुकी है उसको छोड़े, यहाँ पे पहुँचे, यहाँ पे जो अच्छी टीम बनाए उसमें क्रिश्चियन लोग भी शामिल हो, जिनके घर चले हैं उनको शामिल करें और उनका एस्टीमेट लेके इन सारे घरों को बनाएं, सारे चर्चेज़ को रेनोवेट करें। ये चर्च बन जाएंगे, घर बन जाएंगे, लेकिन जो हमारे दिल जले हैं वो तो शायद सारी उम्र ना मंदमिल हो सके। हमारे साथ बहुत ज़्यादती है और मैं समझता हूँ कि रियासत बिल्कुल नाकाम हुई। आपका जो नुकसान एज अ गवर्नमेंट, एज अ मुस्लिम या एक इंसान की हैसियत से मेरा ये फ़र्ज़ है कि जो आपका नुकसान है वो पूरा करना है और उसको वैसे का वैसा रिस्टोर करना है जैसे था। तो आप से ये मेरा वादा है, हमारी सारी टीम का वादा है कि अगले 3 से 4 दिन के अंदर हम वो जितनी चीज़ें हैं वो हम वापस रिस्टोर करेंगे और उसी हालत में रिस्टोर करेंगे। ਸਾਊਦੀ ਕੋਟ ਸਵਾਰ ਅਤੇ ਪ੍ਰਮਾਣਿਤ ਮਾਊਂਟਡ ਤੀਰ ਅੰਦਾਜ਼ੀ ਇੰਸਟ੍ਰਕਟਰ ਨੂਰਾ ਅਲ ਜਾਬਰ ਪੂਰਬੀ ਸੂਬੇ ਦੀ ਰਾਜਧਾਨੀ ਦਮਾਮ ਦੇ ਵਿੱਚ ਇੱਕ ਸਿਖਲਾਈ ਕੇਂਦਰ ਦੇ ਵਿੱਚ ਆਪਣੀ ਮਾਊਂਟਡ ਤੀਰ ਅੰਦਾਜ਼ੀ ਅਤੇ ਤਲਵਾਰਬਾਜ਼ੀ ਦੇ ਹੁਨਰ ਦਾ ਪ੍ਰਦਰਸ਼ਨ ਕਰਦੀ ਹੈ। ਨੂਰਾ ਜੋ ਮਾਊਂਟਡ ਤੀਰ ਅੰਦਾਜ਼ੀ ਦੇ ਵਿੱਚ ਪਹਿਲੀ ਸਾਊਦੀ ਪ੍ਰਮਾਣਿਤ ਇੰਸਟ੍ਰਕਟਰ ਹੈ, ਬਹੁਤ ਸਾਰੀਆਂ ਸਾਊਦੀ ਔਰਤਾਂ ਦੇ ਲਈ ਪ੍ਰੇਰਨਾ ਦਾ ਸਰੋਤ ਬਣ ਗਈ ਹੈ, ਜੋ ਮੁੱਖ ਤੌਰ ਉੱਤੇ ਪੁਰਸ਼ ਪ੍ਰਧਾਨ ਖੇਡ ਦੇ ਵਿੱਚ ਪੇਸ਼ੇਵਰ ਬਣਨ ਦੀ ਇੱਛਾ ਰੱਖਦੀਆਂ ਨੇ। ਅਲਜਾਬਰ ਦਾ ਕਹਿਣਾ ਹੈ ਕਿ ਉਸਨੇ ਮਾਊਂਟਡ ਤੀਰ ਅੰਦਾਜ਼ੀ ਅਤੇ ਤਲਵਾਰਬਾਜ਼ੀ ਇੱਕ ਸ਼ੌਂਕ ਵਜੋਂ ਸ਼ੁਰੂ ਕੀਤੀ ਸੀ, ਪਰ ਅਰਬੀ ਹੱਥ ਲਿਖਤਾਂ ਨੂੰ ਪੜ੍ਹਨ ਤੋਂ ਬਾਅਦ ਉਸਨੇ ਇਸ ਨੂੰ ਇੱਕ ਦੱਬੀ ਹੋਈ ਪਰੰਪਰਾ ਵਜੋਂ ਦੇਖਣਾ ਸ਼ੁਰੂ ਕੀਤਾ ਅਤੇ ਇਸ ਗੁਆਚੀ ਹੋਈ ਪਰੰਪਰਾ ਨੂੰ ਮੁੜ ਸੁਰਜੀਤ ਕੀਤਾ ਹੈ। ਮਾਰੀਪੋਲ ਦੀ ਘੇਰਾਬੰਦੀ 24 ਫਰਵਰੀ 2022 ਨੂੰ ਸ਼ੁਰੂ ਹੋਈ ਅਤੇ ਯੂਕਰੇਨ ਉੱਤੇ ਰੂਸੀ ਹਮਲੇ ਦੇ ਹਿੱਸੇ ਵਜੋਂ 20 ਮਈ ਤੱਕ ਚਲੀ। ਲਗਾਤਾਰ 3 ਮਹੀਨਿਆਂ ਤੱਕ ਚਲੀ ਘੇਰਾਬੰਦੀ ਰੂਸ ਅਤੇ ਡੋਨੇਟਸਕ ਪੀਪਲਜ਼ ਰਿਪਬਲਿਕ ਦੀ ਜਿੱਤ ਨਾਲ ਖਤਮ ਹੋਈ, ਕਿਉਂਕਿ ਯੂਕਰੇਨ ਨੇ ਪੂਰਬੀ ਯੂਕਰੇਨ ਅਤੇ ਦੱਖਣੀ ਯੂਕਰੇਨ ਉੱਤੇ ਰੂਸ ਦੇ ਹਮਲੇ ਦੇ ਵਿਚਕਾਰ ਸ਼ਹਿਰ ਦਾ ਕੰਟਰੋਲ ਗੁਆ ਦਿੱਤਾ ਸੀ। ਸ਼ਹਿਰ ਦੇ ਵਿੱਚ ਬਾਕੀ ਬਚੀਆਂ ਸਾਰੀਆਂ ਯੂਕਰੇਨੀ ਫੌਜਾਂ ਨੇ 20 ਮਈ 2022 ਨੂੰ ਅਜ਼ੋਵਸਟਲ ਆਇਰਨ ਐਂਡ ਸਟੀਲ ਵਰਕਸ ਵਿਖੇ ਆਤਮ ਸਮਰਪਣ ਕਰ ਦਿੱਤਾ, ਜਦੋਂ ਉਹਨਾਂ ਨੂੰ ਲੜਾਈ ਬੰਦ ਕਰਨ ਦਾ ਹੁਕਮ ਦਿੱਤਾ ਗਿਆ। ਮਾਰੀਪੋਲ ਯੂਕਰੇਨ ਦੇ ਡੋਨੇਟਸਕ ਦੇ ਵਿੱਚ ਸਥਿਤ ਹੈ ਤੇ ਘੇਰਾਬੰਦੀ ਤੋਂ ਬਾਅਦ ਇਸ ਨੂੰ ਸ਼ੁਰੂ ਦੇ ਵਿੱਚ ਡੋਨੇਟਸਕ ਪੀਪਲਜ਼ ਰਿਪਬਲਿਕ ਦੁਆਰਾ ਨਿਯੰਤਰਿਤ ਕੀਤਾ ਗਿਆ ਸੀ, ਜਿਸ ਨੂੰ ਰੂਸੀ ਫੌਜਾਂ ਦਾ ਸਮਰਥਨ ਪ੍ਰਾਪਤ ਸੀ। ਹਾਲਾਂਕਿ ਬਾਅਦ ਵਿੱਚ ਇਹ ਦੱਖਣ ਪੂਰਬੀ ਯੂਕਰੇਨ ਦੇ ਰੂਸ ਦੇ ਇੱਕ ਤਰਫਾ ਕਬਜ਼ੇ ਦੇ ਅਧੀਨ ਹੋ ਗਿਆ ਤੇ 10 ਮਈ 2023 ਤੱਕ ਸਿੱਧੇ ਰੂਸੀ ਨਿਯੰਤਰਣ ਦੇ ਵਿੱਚ ਰਿਹਾ।
रूसी घेराबंदी दौरान रैड क्रॉस ने मारिउपोल की स्थिति ਨੂੰ विनाशकारी दस्सिया, ਜਦੋਂ कि यूक्रेनी अधिकारियों ने रूस उत्ते शहर ਵਿੱਚ एक ਵੱਡਾ मानवतावादी संकट पैदा करने का दोष लगाया। यूक्रेनी अधिकारियों ने दस्सिया है कि लगभग 25,000 नागरिक मारे गए ने ਅਤੇ ਇਹ ਲੜਾਈ ਦੌਰਾਨ शहर का घट्टो घट्ट 95% हिस्सा तबाह हो गया सी। एक अधिकारत बयान ਦੇ ਵਿੱਚ संयुक्त राष्ट्र ने दस्सिया है कि 1348 नागरिकों की इस दौरान मौत हुई है। टमाटरां दी कीमतां दे विच वाधे ने एक बार फिर अग फड़ लई है। सरकार दीयां तमाम कोशिशां तो बाद आखिरकार लोकां नूं पिछले समय दौरान राहत मिली अते कीमतां हेठां आ गईयां सन, पर यह राहत ज़्यादा देर तक नहीं चल सकी अते टमाटर की कीमत विच फिर वाधा वेखण नूं मिलिया। भारत विच लगातार वध रहीआं कीमतां कारण हुण बर्गर किंग इंडिया ने भी अपने मेनू तो टमाटर नूं हटा दिता है। वीरवार नूं राजधानी नवीं दिल्ली के एक आउटलेट उत्ते एक नोटिस वेखण नूं मिलिया, जिस दे विच लिखिया होया सी कि टमाटरां नूं भी छुट्टी की लोड़ है। जिक्रयोग है कि पिछले महीने मैकडॉनल्ड्स ने भी घोषणा की सी कि देश भर दे विच इसदे बहुत सारे रेस्टोरेंट अपने बर्गरां तो टमाटरां नूं अस्थाई तौर उत्ते हटा देणगे ते हुण बर्गर किंग दे भारतीय आउटलैट्स का भी कहना है कि वो अपने बर्गर दे विच टमाटर जोड़न दे विच असमर्थ हैं। अमरीका विच हवाई सूबे के जंगलों के विच भयानक अग नाल मरण वालियां दी गिणती हुण तक की रिपोर्ट मुताबक 110 तक पहुँच चुकी है। सूबाई गवर्नर जोश ग्रीन ने कहा है कि अमरीका के इतिहास के विच जंगलों में अग लगन की यह सब तो भयानक घटना है। ग्रीन ने एक न्यूज़ कॉन्फ्रेंस के विच 110 लोगों के मरण की पुष्टि की है। असी जंगल की अग उत्ते काबू पाउण अते लोकां नूं बचाउण लई वाधू फोर्स तैनात कर रहे हैं। यह यकीनी करन लई कि असी तबाही वाली थां दे हर कोने विच जा सकीए। जिक्रयोग है कि हवाई के जंगलों में अग खुश्क अते गर्म मौसम कारण लगी है। इस तो इलावा इत्थे तेज़ हवावां कारण अग होर भी फैल गई है। इस भयानक अग नाल सैलानी स्थान लहणा समेत कई बस्तियां तबाह हो गई ने। सुरक्षा के मद्देनज़र अधिकारियों ने इत्थे सड़कों ते आवाजाही रोक दी है। सैकड़े स्थानक लोगों नूं इलाके तो बाहर कढ़िया गया। We're just a little bit more heartbroken because we do have to report that more of our loved ones have been confirmed lost and deceased. Know that our hearts are with every family. We're going to have 7 speakers today, try to give you a full update, lot to cover. So please know that Jamie and I, our hearts are with all of those families who are here in Maui and who are suffering. So we'll start with where we are in general. 110 individuals have been confirmed deceased. We'll get some details about this from our distinguished leaders in police and fire. 38% of the territory has been covered. They are adding a significant force on the ground, so they are now up to 30 dogs. They'll move to 40. There's now going to be another about 225 relief individuals coming. That's 3 teams of 75. The capacity is increasing continuously to make sure that we can go to every corner of the disaster site. So we share these numbers with you so you can have perspective, but one individual by one individual, it makes us, like I said, heartbroken. And specifically to the families that we have been able to identify the individuals, Mr. Dykeman, Jantok, the families of those individuals, that's where our hearts break. And we know there's going to be a lot of stories like this. So we're also adding capacity to bring in experts that can work on DNA, some experts from California as well to support our teams. So that's where we are as far as the numbers go right now. The chief will give you details about fire. I will tell you also that we've done a few significant things in just the last day or two. As you know, we opened the road up yesterday. I gave that order after conferring with the mayor and his team. We felt it was necessary after 7 days to begin to restore some psychological normalcy for people as they traveled. We still plead for people to go when they need to, not when they want to, as the chief said very eloquently to us right before we came. As you know, the main hours are 6 a.m. till 10 p.m. Please do what you can to limit travel if you don't need to be out there, because it will make it more efficient for people who do have needs at that time. Also, you can foresee there will be some small car accidents otherwise, and we don't want to get locked down again because of that. So
We wanted to honor the people with that access, of course. We're going to continue to limit access. ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਉੱਤਰੀ ਪੱਛਮੀ ਖੇਤਰਾਂ ਦੇ ਵਿੱਚ ਜੰਗਲੀ ਅੱਗ ਦੇ ਸੰਕਟ ਉੱਤੇ ਚਰਚਾ ਕਰਨ ਲਈ ਐਮਰਜੈਂਸੀ ਮੀਟਿੰਗ ਸੱਦੀ ਹੈ। 20,000 ਤੋਂ ਵੱਧ ਦੀ ਆਬਾਦੀ ਵਾਲੇ ਸ਼ਹਿਰ ਯੈਲੋ ਨਾਈਫ ਸਮੇਤ ਹੋਰ ਖੇਤਰਾਂ ਤੋਂ ਵੱਡੇ ਪੱਧਰ ਉੱਤੇ ਲੋਕਾਂ ਦੀ ਨਿਕਾਸੀ ਜਾਰੀ ਹੈ। ਇੱਕ ਨਿਊਜ਼ ਏਜੰਸੀ ਨੇ ਸਥਾਨਕ ਮੀਡੀਆ ਦੇ ਹਵਾਲੇ ਨਾਲ ਦੱਸਿਆ ਹੈ ਕਿ ਵਸਨੀਕਾਂ ਨੂੰ ਸ਼ੁੱਕਰਵਾਰ ਦੁਪਹਿਰ ਤੱਕ ਘਰ ਛੱਡਣ ਦਾ ਹੁਕਮ ਦਿੱਤਾ ਗਿਆ। ਕੈਨੇਡੀਅਨ ਆਰਮਡ ਫੋਰਸਿਸ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਹੈ ਕਿ ਉਹ ਰਾਜਧਾਨੀ ਯੈਲੋ ਨਾਈਫ ਦੇ ਵਿੱਚ ਹਨ ਅਤੇ ਸਹਾਇਤਾ ਪ੍ਰਦਾਨ ਕਰਨ ਅਤੇ ਭਾਈਚਾਰਿਆਂ ਨੂੰ ਜੰਗਲ ਦੀ ਅੱਗ ਤੋਂ ਬਚਾਉਣ ਵਿੱਚ ਮਦਦ ਕਰਨ ਦੇ ਲਈ ਮੈਦਾਨ ਵਿੱਚ ਉਤਰੇ ਨੇ। ਖੇਤਰੀ ਸਰਕਾਰ ਨੇ ਘੋਸ਼ਣਾ ਕੀਤੀ ਸੀ ਕਿ ਜੰਗਲਾਂ ਦੀ ਅੱਗ ਦੇ ਕਾਬੂ ਤੋਂ ਬਾਹਰ ਹੋਣ ਤੋਂ ਬਾਅਦ ਬੁੱਧਵਾਰ ਨੂੰ ਨਿਕਾਸੀ ਦੇ ਹੁਕਮ ਜਾਰੀ ਕੀਤੇ ਗਏ ਸਨ। ਸਥਾਨਕ ਮੀਡੀਆ ਨੇ ਦੱਸਿਆ ਹੈ ਕਿ ਜੰਗਲਾਂ ਦੀ ਅੱਗ ਹਫ਼ਤੇ ਦੇ ਅੰਤ ਤੱਕ ਯੈਲੋ ਨਾਈਫ ਦੇ ਬਾਹਰੀ ਹਿੱਸੇ ਤੱਕ ਪਹੁੰਚ ਸਕਦੀ ਹੈ। ਸੰਯੁਕਤ ਰਾਸ਼ਟਰ ਸੁਰੱਖਿਆ ਪ੍ਰੀਸ਼ਦ ਨੇ ਜਾਪਾਨ, ਸੰਯੁਕਤ ਰਾਜ ਅਤੇ ਹੋਰ ਦੇਸ਼ਾਂ ਦੀ ਬੇਨਤੀ ਉੱਤੇ 6 ਸਾਲਾਂ ਵਿੱਚ ਪਹਿਲੀ ਵਾਰ ਉੱਤਰੀ ਕੋਰੀਆ ਵਿੱਚ ਮਨੁੱਖੀ ਅਧਿਕਾਰਾਂ ਦੀ ਸਥਿਤੀ ਉੱਤੇ ਚਰਚਾ ਕਰਨ ਲਈ ਵੀਰਵਾਰ ਨੂੰ ਇੱਕ ਖੁੱਲ੍ਹੀ ਬੈਠਕ ਕੀਤੀ। ਮੀਟਿੰਗ ਦੇ ਵਿੱਚ ਉੱਤਰੀ ਕੋਰੀਆ ਨੂੰ ਅਗਵਾ ਕੀਤੇ ਜਾਪਾਨੀ ਲੋਕਾਂ ਨੂੰ ਤੁਰੰਤ ਵਾਪਸ ਕਰਨ ਅਤੇ ਪਰਮਾਣੂ ਅਤੇ ਮਿਜ਼ਾਈਲ ਵਿਕਾਸ ਪ੍ਰੋਗਰਾਮ ਨੂੰ ਬੰਦ ਕਰਨ ਲਈ ਕਿਹਾ ਗਿਆ। ਮਨੁੱਖੀ ਅਧਿਕਾਰਾਂ ਲਈ ਸੰਯੁਕਤ ਰਾਸ਼ਟਰ ਦੇ ਹਾਈ ਕਮਿਸ਼ਨਰ ਵੋਲਕਰ ਤੁਰਕ ਨੇ ਕਿਹਾ ਹੈ ਕਿ ਡੈਮੋਕ੍ਰੈਟਿਕ ਪੀਪਲਜ਼ ਰਿਪਬਲਿਕ ਆਫ ਕੋਰੀਆ ਦੀ ਸਰਕਾਰ ਦੁਆਰਾ ਆਪਣੇ ਹੀ ਨਾਗਰਿਕਾਂ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਮਾਮਲੇ ਨੂੰ ਕੋਰੀਆਈ ਪ੍ਰਾਇਦੀਪ ਦੇ ਵਿੱਚ ਸ਼ਾਂਤੀ ਅਤੇ ਸੁਰੱਖਿਆ ਮੁੱਦਿਆਂ ਤੋਂ ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ। This open debate is a welcome opportunity to reflect and act on the dire situation of human rights in the Democratic People's Republic of Korea, not least as human rights underpin peace and security, humanitarian action and development. Human suffering of such scale and magnitude engenders instability internally and has wider implications. And rarely has the DPRK been more painfully closed to the outside world than it is today. This is a result of government policies that were initially linked to containing the COVID-19 pandemic, but which have grown even more extensive as the pandemic has waned. Information collected by my office, including through interviews and from public information issued by the government itself, indicates increasing repression of the rights to freedom of expression, privacy and movement, the persistence of widespread forced labor practices, and a worsening situation for economic and social rights due to the closure of markets and other forms of income generation. Anyone who views so-called reactionary ideology and culture, a term used for information from abroad and in particular the Republic of Korea, may now face imprisonment of 5 to 15 years. Any person found to have distributed such content faces life imprisonment or even the death penalty. A travel permit system enables the state to control all travel within the country. It imposes prison terms for up to 3 months without trial and in a state labor camp for violating travel orders. Following the closure of the country's borders in response to the pandemic, border guards were explicitly ordered to use lethal force against people approaching the border without prior notice. Since the border shutdown, only a handful of people have managed to leave the DPRK. Widespread imposition of forced labor by the state has continued during the recent border closures. According to our information, state-run institutions have continued to rely on forced mobilization of men and women without pay to maintain the operation of key sectors of the economy, such as construction, mining, and agricultural production. This long-standing and profoundly disturbing practice of forced mobilization has extended to children, as noted by the United Nations Committee on the Rights of the Child. In interviews, a number of men sent to work in other countries for the purpose of generating income for the state described conditions that are tantamount to forced labor. These include extensive surveillance, physically arduous and sometimes dangerous work, minimal health and safety measures, long working hours without breaks or holidays,
and inadequate remuneration, as the vast majority of their wage is taken by the state. Within the country, markets and other private means of generating income have been largely shut down, and such activity is increasingly criminalized. This sharply constrains the ability of people to provide for themselves and for their families. ਬਾਬਰੀ ਮਸਜਿਦ ਤੋਂ ਬਾਅਦ ਹੁਣ ਵਾਰਾਣਸੀ ਦੇ ਵਿੱਚ ਸਥਿਤ ਗਿਆਨ ਵਿਆਪੀ ਮਸਜਿਦ ਉੱਤੇ ਵੀ ਕਬਜ਼ਾ ਕਰਨ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਉੱਤੇ ਨੇ। ਅਦਾਲਤਾਂ ਉੱਤੇ ਵੀ ਬਹੁ ਗਿਣਤੀ ਦਾ ਪੱਖ ਪੂਰਨ ਦੇ ਇਲਜ਼ਾਮ ਲੱਗ ਰਹੇ ਨੇ। ਇਸ ਪੁਰਾਤਨ ਮਸਜਿਦ ਦਾ ASI ਸਰਵੇ ਕਰਵਾਇਆ ਜਾ ਰਿਹਾ ਹੈ। ਇਸੇ ਦੌਰਾਨ ਹੁਣ ਮੁਸਲਿਮ ਪੱਖ ਵੱਲੋਂ ਇੱਕ ਅਰਜ਼ੀ ਦਾਇਰ ਕੀਤੀ ਗਈ ਸੀ ਅਤੇ ਇਸ ਬਾਰੇ ਹੁਣ ਅਗਲੀ ਸੁਣਵਾਈ 22 ਅਗਸਤ ਨੂੰ ਹੋਵੇਗੀ। ਇਸ ਬਾਰੇ ਦੋਹਾਂ ਪੱਖਾਂ ਦੇ ਵਕੀਲਾਂ ਨੇ ਗੱਲਬਾਤ ਕੀਤੀ। आज जो मुस्लिम पक्ष ने एप्लीकेशन दी थी कि ASI सर्वे का कॉस्ट जमा किया जाए, उस एप्लीकेशन का हमने जवाब दे दिया है। ये बात यहाँ से लेके सुप्रीम कोर्ट तक फाइनली डिसाइड हो चुकी है। ASI की कार्रवाई आगे बढ़ रही है, इसलिए ये एप्लीकेशन आफ्टर थॉट है, मिसप्लेस्ड है और ये मांग हाई कोर्ट भी रिजेक्ट कर चुका है। हाई कोर्ट में भी बात उठाई थी, हाई कोर्ट में उसमें कोई आदेश नहीं पारित किया, सुप्रीम कोर्ट में भी उसके कोई बहस नहीं की। इसलिए वापस जब सुप्रीम कोर्ट से मैटर फाइनल हो गया है, दोबारा हाई कोर्ट दोबारा डिस्ट्रिक्ट कोर्ट में इसको रेज नहीं किया जा सकता। हमें कॉपी रिसीव कराई है राखी सिंह ने, जो उन्होंने एप्लीकेशन दी है उसका हम लोग अध्ययन करेंगे और देखेंगे क्या स्टैंड लेना। सब एप्लीकेशन वगैरह की कॉपी प्राप्त कराई गई और अगली डेट 22 तारीख निर्धारित किया गया। आज कुछ नहीं हुआ। हाँ, जो एक दूसरे को कॉपी वगैरह प्रोवाइड करा दी गई, जिसको ऑब्जेक्शन फाइल करना वो फाइल कर दे। सबके निस्तारण के लिए 22 तारीख लगाया है। ਭਾਰਤ ਦੇ ਸਿਨੇਮਾ ਦੀ ਗੱਲ ਕਰੀਏ ਤਾਂ ਇੱਥੇ ਅਕਸਰ ਹੀ ਫਿਰਕਾ ਪ੍ਰਸਤ ਪੈਦਾ ਕਰਨ ਵਾਲੀਆਂ ਫਿਲਮਾਂ ਬਣਦੀਆਂ ਨੇ ਜੋ ਕਿ ਧਾਰਮਿਕ ਤੌਰ ਉੱਤੇ ਕਿਸੇ ਖਾਸ ਭਾਈਚਾਰੇ ਨੂੰ ਨਿਸ਼ਾਨਾ ਬਣਾ ਕੇ ਬਹੁ ਗਿਣਤੀ ਨੂੰ ਖੁਸ਼ ਕਰਦੀਆਂ ਨੇ। ਅਜਿਹੀ ਇਲਜ਼ਾਮਾਂ ਦੇ ਵਿੱਚ ਹੁਣ ਸਨੀ ਦਿਓਲ ਦੀ ਗਦਰ 2 ਫਿਲਮ ਘਿਰ ਚੁੱਕੀ ਹੈ। ਖਾਲਸਾ ਏਡ ਦੇ ਮੁਖੀ ਭਾਈ ਰਵੀ ਸਿੰਘ ਖਾਲਸਾ ਨੇ ਇਸ ਫਿਲਮ ਬਾਰੇ ਆਪਣੇ ਵਿਚਾਰ ਦਿੱਤੇ ਹਨ। ਸਾਰੇ ਕਹੀ ਜਾਂਦੇ ਭਾਈ ਸਨੀ ਦਿਓਲ, ਧਰਮਿੰਦਰ, ਇਹ ਸਾਰੇ ਪੰਜਾਬ ਦੇ ਪੋਤੇ ਆ ਤੇ ਜਿਹੜੇ ਅਸਲੀ ਪੰਜਾਬ ਦੇ ਪੋਤੇ ਆ, ਜਿਹੜੇ ਹੜ੍ਹਾਂ ਦੇ ਵਿੱਚ ਇੰਨੇ ਨੇ ਪਾਣੀ ਸੇਵਾ ਕਰ ਰਹੇ ਆ, ਤੇ ਉਹ ਪੰਜਾਬ ਦੇ ਪੁੱਤ ਨਹੀਂ ਗਏ। ਸਾਡੇ ਅੱਜ ਫਿਲਮ ਸਟਾਰ ਸਾਡੇ ਪੰਜਾਬ ਦੇ ਪੁੱਤ ਬਣ ਗਏ ਆ, ਜਿਹੜੇ ਫਿਲਮਾਂ ਨਫ਼ਰਤ 'ਤੇ ਬਣਾ ਕੇ ਨਫ਼ਰਤ ਵੇਚ ਰਹੇ ਆ, ਨਫ਼ਰਤ ਤੋਂ ਪ੍ਰੋਫਿਟ ਨਫਾ ਬਣਾ ਰਹੇ ਆ। ਸਾਡੇ ਪੰਜਾਬ ਦਾ ਸਿਰ ਨੀਵਾਂ ਕਰ ਰਹੇ ਦੁਨੀਆ ਦੇ ਵਿੱਚ। ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕਰਦੇ, ਨਾ ਮੁਸਲਮਾਨ ਨਾ ਪਾਕਿਸਤਾਨ ਨੂੰ, ਕਿਸੇ ਧਰਮ ਨੂੰ ਨਫ਼ਰਤ ਨਹੀਂ ਕਰਦੇ। ਅਸੀਂ ਸਾਡੇ ਨਾਂ 'ਤੇ ਸਾਡੇ ਪੱਗਾਂ ਦਿਖਾ ਕੇ ਨਫ਼ਰਤ ਕਰਕੇ ਫਿਲਮਾਂ ਬਣਾਉਣੀਆਂ ਰਿਵਾਜ ਬਣ ਗਿਆ ਨਵਾਂ, ਅਤੇ ਅਸੀਂ ਵੀ ਦੇਖ ਕੇ ਜਾ ਕੇ ਵਾਹ ਵਾਹ ਕਰੀ ਜਾਂਦੇ ਹਾਂ। ਪੰਜਾਬ 'ਚ ਹੜ੍ਹ ਆਏ, ਪਹਿਲਾਂ ਵੀ ਆਏ, 2019 'ਚ ਵੀ ਆਏ ਆ, ਹੁਣ ਵੀ ਆਏ ਆ, ਕੱਲ੍ਹ ਪਰਸੋਂ ਫਿਰ ਪਾਣੀ ਛੱਡਿਆ ਗਿਆ। ਕਿੱਥੇ ਸਾਡੇ ਪੰਜਾਬ ਦੇ ਪੁੱਤ ਜਿਹੜੇ ਧਰਮਿੰਦਰ ਅਤੇ ਸਨੀ ਦਿਓਲ, ਜਿਹੜੇ ਕਰੋੜਾਂ ਤੋਂ ਪਤਾ ਨਹੀਂ ਕਿੰਨੇ ਅਰਬਾਂ ਕਰੋੜਾਂ ਬਣਾ ਰਹੇ ਆ ਪੈਸੇ ਸਾਡੇ ਫਿਲਮਾਂ ਬਣਾ ਕੇ ਪੰਜਾਬ ਦੇ ਨਾਂ 'ਤੇ, ਨਫ਼ਰਤ ਦੇ ਨਾਂ 'ਤੇ। ਉਹ ਜਾ ਕੇ ਹੜ੍ਹਾਂ ਦੀ ਮਦਦ ਕਰਦੇ ਆ। ਇੱਕ ਪਾਸੇ MP ਬਣੇ ਹੋ ਆ, MP ਬਣ ਕੇ ਗੁਰਦਾਸਪੁਰ ਬਾਅਦ ਉਹ ਏਰੀਆ ਵਿੱਚ ਕਿੰਨਾ ਪਾਣੀ ਆਇਆ। ਹੁਣ ਕਿੱਥੇ ਗਏ ਸਾਡੇ ਪੰਜਾਬ ਦੇ ਪੁੱਤ? ਸਾਨੂੰ ਹਾਲੇ ਤੱਕ ਕੋਈ ਅਕਲ ਨਹੀਂ ਆਈ, ਹਾਲੇ ਤੱਕ ਸੋਚਣ ਵਾਲੇ ਅਸੀਂ ਨਹੀਂ ਕਿ ਵੀ ਸਾਡੇ ਪੰਜਾਬ ਦੇ ਪੁੱਤ ਕੌਣ ਆ ਜਿਹੜੇ ਇੰਨੀਆਂ ਸ਼ਹੀਦੀਆਂ ਦਿੱਤੀਆਂ, ਜਿਹੜੇ ਅੱਜ ਪਾਣੀ ਦੇ ਵਿੱਚ ਡੁੱਬ ਕੇ ਦੂਜਿਆਂ ਨੂੰ ਬਚਾ ਰਹੇ ਆ, ਜਿਹੜੇ ਦਿਨ ਦਿਹਾੜੀ ਲਾ ਰਹੇ ਪਾਣੀ ਦੇ ਵਿੱਚ, ਖਾਣਾ ਪੀਣਾ ਦੇ ਰਹੇ ਆ ਜਿੱਥੇ ਪੰਜਾਬ ਨੂੰ ਲੋੜ ਆ। ਅਸੀਂ ਸੋਚੋ ਮੜ ਜਾ ਤੁਸੀਂ ਅੱਜ ਕੱਲ੍ਹ ਜਿਹੜੀਆਂ ਬਣ ਰਹੀਆਂ ਫਿਲਮਾਂ ਪੰਜਾਬ ਦੇ ਵਿੱਚ, ਕੋਈ ਸਿੱਖ ਕਿਸੇ ਪਾਕਿਸਤਾਨ ਨੂੰ ਨਫ਼ਰਤ ਕਰਦੇ, ਮੁਸਲਮਾਨ ਨੂੰ ਨਫ਼ਰਤ ਕਰਦੇ, ਜਾਂ ਸਾਡੇ ਪੰਜਾਬ ਨੂੰ ਵੇਚ ਕੇ ਫਿਲਮਾਂ ਦਾ ਨਫਾ ਬਣਾ ਰਿਹਾ, ਅਤੇ ਸਾਰਾ ਨਫਾ ਜਾਂਦਾ ਪਿੱਛੇ ਬਾਲੀਵੁੱਡ ਵੱਲ ਨੂੰ ਜਾਂਦਾ, ਬੰਬੇ ਵੱਲ ਨੂੰ ਜਾਂਦਾ, ਅਤੇ ਪੰਜਾਬ 'ਚ ਨਫਾ ਰਹਿੰਦਾ ਹੀ ਨਹੀਂ ਗਾ। ਸਾਨੂੰ ਮੜ ਜਾ ਥੋੜ੍ਹੀ ਜਿਹੀ ਸੋਚਣਾ ਪੈਣਾ ਵੀ ਸਾਡੇ ਪੰਜਾਬ 'ਚ ਕੀ ਹੋ ਰਿਹਾ, ਕੀ ਨਵੀਂ ਗੱਲ ਬਣ ਰਹੀ ਆ, ਵੀ ਸਾਡੇ ਧਰਮ ਉੱਪਰ, ਸਾਡੇ ਕਲਚਰ ਉੱਪਰ, ਆਇਡੈਂਟੀ ਉੱਪਰ ਕਿੱਦਾਂ ਦਾ ਇੱਕ ਹਮਲਾ ਹੋ ਰਿਹਾ ਹੈ ਸਾਨੂੰ ਮਿਸ ਰੈਪਰੈਜ਼ੈਂਟ ਕਰਨ ਨੂੰ। ਸੋ ਮੇਰੀ ਇਹੀ ਬੇਨਤੀ ਆ, ਥੋੜ੍ਹਾ ਜਿਹਾ ਸੋਚੋ, ਕਿਉਂਕਿ ਅਸੀਂ ਇੱਦਾਂ ਦੇ ਨਹੀਂ ਗਏ, ਅਸੀਂ ਕਿਸੇ ਖਿਲਾਫ ਨਹੀਂ ਗਏ। ਪਰ ਜੇ ਪੰਜਾਬ ਦੇ ਇੰਨਾ ਕੋਈ ਨਫਾ ਬਣਾਉਂਦਾ, ਇੰਨਾ ਪ੍ਰੋਫਿਟ ਬਣਾਉਂਦਾ, ਕਿ ਪੰਜਾਬ ਦੇ ਪੁੱਤ ਬਣ ਕੇ ਉੱਥੇ ਲਾਓ ਪੈਸਾ। ਹੁਣ ਹੜ੍ਹ ਕਿੰਨੇ ਆਏ ਹੋ ਆ, ਮੁੜ ਕੇ ਘੜੀ ਹੜ੍ਹ ਆ ਜਾਂਦੇ, ਉੱਥੇ ਕਰੋ ਜਾ ਕੇ ਸੇਵਾ। NDP ਲੀਡਰ ਜਗਮੀਤ ਸਿੰਘ ਨੇ ਵਿਦਿਆਰਥੀਆਂ ਦੀ ਰਿਹਾਇਸ਼ ਦੀ ਕਮੀ ਨੂੰ ਪੂਰਾ ਕਰਨ ਲਈ ਇੱਕ ਯੋਜਨਾ ਦਾ ਐਲਾਨ ਕੀਤਾ। ਸਿੰਘ ਨੇ ਟੋਰਾਂਟੋ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਇੱਕ ਪ੍ਰੋਜੈਕਟ ਨੂੰ ਉਜਾਗਰ ਕੀਤਾ ਜੋ ਕਿ ਗੈਰ ਲਾਭਕਾਰੀ ਸੰਸਥਾ ਅਤੇ ਕਾਰੋਬਾਰਾਂ ਵਿਚਕਾਰ ਇੱਕ ਸਹਿਯੋਗ ਹੈ। ਇਸ ਦੇ ਨਾਲ ਹੀ ਜਗਮੀਤ ਸਿੰਘ ਫੈਡਰਲ ਸਰਕਾਰ ਨੂੰ ਹੋਰ ਵਿਦਿਆਰਥੀ ਹਾਊਸਿੰਗ ਬਣਾਉਣ ਲਈ ਇੱਕ ਫੰਡਿੰਗ ਮਾਡਲ ਸਥਾਪਿਤ ਕਰਨ ਲਈ ਕਹਿ ਰਹੇ ਨੇ, ਜਿਸ ਦੇ ਵਿੱਚ ਫੈਡਰਲ ਸਰਕਾਰ, ਪ੍ਰੋਵਿੰਸ ਅਤੇ ਹੋਰ ਸੰਸਥਾਵਾਂ ਬਰਾਬਰ ਹਿੱਸੇ ਵਿੱਚ ਪੈਸੇ ਦਾ ਯੋਗਦਾਨ ਪਾਉਣਗੀਆਂ। I have some students behind me and they were just sharing their stories. We've got a housing crisis in our country and we are weeks away from school starting, and these students are saying there's just no way for them to afford to live downtown.
They go to school at U of T, but the cost of renting a place in Toronto, the average rent now is over $2,500 a month. What student can afford $2,500 a month? And one would think, okay, what about if you have roommates? Even with a roommate or four, it is so costly. I heard one of the students mention that because it's so competitive, landlords are asking for a whole year's worth of rent as a deposit. What student can come up with that type of liquidity? It's impossible. People are taking out loans just to be able to put down their deposit because it's so hard to secure a place. And it shouldn't be this way. Students like the ones behind me should be worried about their school, should be thinking about what courses they're taking and their books that they're going to take, or they're going to read, and planning for their career and their future, not worried about where they're going to live. On top of that, we've got students that are taking multi-hour commutes just to get to school. Multi-hour every day just to get to school. That's going to definitely impact their ability to participate in programs, after school programs, and be able to engage in their education. This is what we're up against. After 9 years of the Conservatives in power, with Pierre Poilievre being a key cabinet minister, they didn't make investments to make sure student housing was affordable. And after 8 years of Justin Trudeau being in power, things have gotten worse, not better. We have to tackle this problem. Housing is a problem in general, but it's particularly also a challenge for students. Right behind me, though, there's a project that's going to house over 500 students with deeply affordable rent. We need to see more projects like this. This is a project which was a collaboration between businesses, within business, the institution, and a not-for-profit organization. We need to see more of those collaborations to build housing that's actually affordable for students. So what we're proposing is a real plan to tackle the housing crisis with a focus on building housing specifically for students. We're proposing a partnership where there is a 1/3 agreement between the federal government, provinces, and educational institutions. ਸੋ ਫਿਲਹਾਲ ਦੇ ਲਈ ਵਰਲਡ ਨਿਊਜ਼ ਬੁਲਟਨ ਦੇ ਵਿੱਚ ਇੰਨਾ ਹੀ ਤੇ ਹੁਣ ਮੈਨੂੰ ਇਜਾਜ਼ਤ ਦਿਓ। ਧੰਨਵਾਦ।